यह जी दीवार हैगी है, यह दीवार एक दीवार नहीं, ये एक ठेके की दीवार है जेड़े कि असी अज खड़े हैं गिल्ला माता मंदिर शिमलापुरी दे विच प्रीतनगर दे विच। नशा मुक्त करन दी बजाए की हो जा रहा है कि हर एक महल्ले विच तीन तीन चार चार शराब दे ठेके खुलन जा रहे हैं। सानू पता लग्या कि आ मंदिर दे बिल्कुल नाल, बिल्कुल चार इंच नाल, कोई दूरी नहीं, चार इंच नाल ठेका ते हाथा खुलन जा रहे कि मंदिर दे बिल्कुल नाल चार इंच नाल ठेका किस तरह खुल सकता है। असी जोड़ा रोस कर रहे हैं सरकार के विरुद्ध, जिन्होंने ठेका खोलिया, जिन्होंने मालक ने खोलिया, असी उन्होंने विरुद्ध कर रहे हैं, पर यह भी सानू कह रहे हैं नहीं तुहाडे ते परचे दिते जाणगे, प्रसाद लैन गए। असं क्या भी सानू प्रसाद दे दो, बदाना चाहिए। कहते कि बदाना, मैं प्रसाद, कहते प्रसाद तो इतने है नहीं। मैं बच्चे आ गा की जूस दिया बोतलां, कहते माता जी इतना ठेका खुल गया। सरकार कहती है भी असं गली गली स्कूल खोल रहे हैं, एक गली गली स्कूल नहीं, एक गली गली ठेके खोलन जा रही है। महला क्लीनिक एक ठेके दस, ये किदा है जी, ये किदा की सरकार है जी, सोच की है जी सरकार की। पहलियां सरकार तो अक के ही आम आदमी पार्टी को असी मौका दिता सी, ये सारे वोटर ने आम आदमी पार्टी के, हुण इन्हां दे दिल विच पुछो तो की है भी अगे तो आम आदमी पार्टी को वोटा पैण गया। जे ही हार रहा सी आम आदमी पार्टी, एक की दो की एक सीट भी नहीं जितन देवांगे। भगवंत मान जी कहते थे नशा मुक्त करांगे, की उन्होंने तो नशे थों थों लाते हैं, मुक्त की करने हैं। सत श्री अकाल जी, तुसीं देख रहे हो लुधियाना लाइव, तो मैं हाँ तुहाडे नाल सुशील मचान। अज गल करन जा रहे हैं सरकार दीआं नीतियां दी। एक पत्रकार का काम है सरकार की चंगी नीति और माड़ी नीति नूं लोकां अगे दिखाउणा, आने वाली लोकां दीआं परेशानियां सरकार दीआं चंगीआं नीतियां परेशानियां नूं दूर करदीआं ने ते माड़ीआं नीतियां परेशानियां वधा भी दिंदीआं ने। अजिहा मामला लुधियाना हलका दखणी दे विच पखिया होया हवे ठेकियां नूं लैके, जिथे तो शराब के ठेके नजायज तौर पर मुहल्लों के खुल रहे हैं, उत्थे ही मुहल्ला निवासी परेशान भी ने। आओ जानने हैं पूरा मामला की है। वह अज सारे मुहल्ला निवासी तुसी इस मंदिर दे इकट्ठे हुए हो, तो की मसला की है पूरा थोड़ा जिहा दसोगे? सब तो पहला जी जय माता दी, जय माँ गिल्लां वाली माता दी जी दा गल है जी। असी अज इकट्ठे नहीं होए, असी पिछले 40-50 सालों तो साडी फैमिली परिवार ने, साढ़े मम्मी ने, भूआ जी, सारे रिश्तेदार ने जिहड़े साडे इस मुहल्ले दे ने, सारियां संगतां पिछले 40-45 सालों 50 सालों तो भी ने कही इत्थे कीर्तन हो रहा जी। गिल्लां वाली माता दा मंदिर है जी, गुरमुख सिंह रोड प्रीतनगर है जी, गली नंबर 32। सो ये कीर्तन अज तो रोज़ ही हुंदा जी। गल ये है जी, सानू एक पंजाब सरकार नाल एक रोस है, एक शिकायत है कि उन्होंने कहा सी कि पंजाब दे विच असी नशा मुक्त करांगे। नशा मुक्त करन दी बजाए की हो जा रहा है कि हर एक महल्ले विच तीन तीन चार चार शराब के ठेके खुलन जा रहे हैं। उसी तरह 13 तरीक नूं सानू पता लग्या कि आ मंदिर के बिल्कुल नाल, बिल्कुल चार इंच नाल, कोई दूरी नहीं, चार इंच नाल ठेका ते हाथा खुलन जा रहे। मैं कैमरामैन नूं कहांगा बिल्कुल यह दीवार दिखाओ, यह जिहड़ी दीवार हैगी है, यह दीवार एक दीवार नहीं, ये एक ठेके की दीवार है जेड़े कि असी अज खड़े हैं गिल्ला माता मंदिर शिमलापुरी दे विच प्रीतनगर दे विच। ये जिहड़ी ठेके की दीवार है, जिथे तक कहा जाता वा 100 मीटर का एक दायरा चाहिए मंदिर गुरद्वारा स्कूल तो, मगर इहदे विच बिल्कुल नाल लगता इन्होंने ठेका खोलिया। आओ जानते हैं कि पूरा मामला। इस ठेके की सानू एक रोशता आया, एक तो आवाजाई 20 फुट की गली है जी, 18 फुट की गली है, एक महला निवासी सारे घरेलू फैमलियां रहिंदियां ने, कोई वड्डी कलोनी है, ये लेबर कलोनी है जी, कोई वड्डा तबका इत्थे नहीं रहिंदा जी, सारे अपने आप काम कार करदे ने, जिन्ना को उन्ना को कमांदे उन्ना को खांदे है जी। सो जे इसी तरह ठेके गली विच खुलदे रहे तां साडे परिवारां दा बहुत वड्डा असर पैणा है साडे परिवारां ते। सो असी एक एप्लीकेशन भी दित्ती है साडे डिप्टी कमिश्नर लुधियाना जी नूं, सारे दे बकायदा सैन भी ने, और सानू मार्क भी कीती गई 178 नंबर, ए नंबर लिखिया जी सारा, उन्होंने साड़ी सुनवाई करन दी को जाने के कहा भी असी सुनवाई करांगे। एक असी एक्साइज कमिश्नर लुधियाना वाले नूं भी एक एप्लीकेशन लिखी है कि मंदिर दे बिल्कुल नाल चार इंच नाल ठेका किस तरह खुल सकता है। सो उन्होंने सानू आश्वासन किया है कि असी ये ठेका नहीं खुलन देवांगे, पर जिन्होंने ठेका जिन्हां दी जगह खोलिया उन्होंने पूरा जोर लाया जी कि असी ठेका खोल के रहांगे जी। की कहना उन्हां दा भी वह इत्थे की सोच के ठेका लैके आए ने? देखो जिथे तो तुसी कह रहे हो 50 साल पुराना एक परिवार है साडा,
सारे मामा चाचे ताइया भूआ सारे इत्थे ने अपनिया ठीक है तो सारी संगत हैगी है। फिर इस पर अपने की महल्ले का परिवार नहीं है जिहड़ा नाल ठेका खोलदे पए ने? ਇਹ ਤਾਂ ਹੁਣ ਸਾਡੇ ਜਿਹੜੇ ਇਹ ਵੀ ਪਿਛਲੇ ਕੁਛ ਕੁ ਸਾਲਾਂ ਤੋਂ ਇੱਥੇ ਆਏ ਨੇ ਜੀ ਸਾਡੇ ਇਸ ਇਲਾਕੇ ਦੇ ਵਿੱਚ ਇਹ ਇਹਨਾਂ ਦਾ ਪਾਲ ਸਵੀਟ ਸ਼ਾਪ ਜਾਂ ਹੋਰ ਕੋਈ ਇਹਨਾਂ ਦਾ ਨਾਮ ਇਹ ਕਹਿੰਦੇ ਮੈਨੂੰ ਸੁਣਨ 'ਚ ਆਇਆ ਵੀ ਇਹਨਾਂ ਨੇ ਪਲਾਟ ਵੇਚਤਾ ਜੀ ਪਰ ਅਸਲ ਦੇ ਵਿੱਚ ਸਾਨੂੰ ਪਤਾ ਲੱਗਿਆ ਇੱਕ ਪਲਾਟ ਵੇਚਿਆ ਨਹੀਂ ਇਹ ਰੈਂਟ 'ਤੇ ਦਿੱਤਾ ਗਿਆ ਜੀ ਚਲੋ ਜੇ ਅਸੀਂ ਕਿਹਾ ਵੀ ਤੁਸੀਂ ਵੇਚਤਾ ਫਿਰ ਤੁਸੀਂ ਕਿਉਂ ਵਿੱਚ ਇਨਵੋਲਵ ਹੋ ਰਹੇ ਹੋ ਅਸੀਂ ਜਿਹੜਾ ਰੋਸ ਕਰ ਰਹੇ ਹਾਂ ਸਰਕਾਰ ਦੇ ਵਿਰੁੱਧ ਜਾਂ ਜਿਨ੍ਹਾਂ ਨੇ ਠੇਕਾ ਖੋਲ੍ਹਿਆ ਜਿਨ੍ਹਾਂ ਨੇ ਮਾਲਕ ਨੇ ਖੋਲ੍ਹਿਆ ਅਸੀਂ ਉਹਨਾਂ ਦੇ ਵਿਰੁੱਧ ਕਰ ਰਹੇ ਹਾਂ पर ये भी सानू कह रहे ने नहीं तुहाडे ते परचे दित्ते जाणगे असी ये ठेका जी अज तो 10 दिन पहला थोड़ा जा 500 मीटर 300 मीटर परे सीगा जी उत्थे महल्ले वाले ने स्कूल बिल्कुल नाल स्कूल सीगा जी स्कूल दे कारण रोष प्रदर्शन किया उन्होंने वो ठेका चक के साडे मत्थे साडे मंदिर दे नाल मड़ता जी हुण आपां जानदे आ इत्थे होर भी अपने नाल मातावां भैणां खड़ियां ने ਉਹਨਾਂ ਨਾਲ ਗੱਲ ਕਰਦੇ ਹੈਗੇ ਆ ਵੀ ਕੀ ਚਾਹੁੰਦੇ ਨੇ ਉਹ ਸਾਡੇ ਮੰਦਿਰ ਦੇ ਦੇਵਾ ਜੀ ਦੇ ਸੇਵਕ ਨੇ ਦੇਵਾ ਜੀ ਜੈ ਮਾਤਾ ਦੀ ਜੈ ਮਾਤਾ ਦੀ ਅਸੀਂ ਇੱਥੇ ਇਕੱਲੇ ਰਹਿੰਦੇ ਆ ਜੀ ਕੋਈ ਨਹੀਂ ਹੈ ਸੰਗਤ ਹੀ ਹੈ ਇਹ ਆਪਣੀ ਜੀ ਪਰ ਸਾਨੂੰ ਇਕੱਲਿਆਂ ਨੂੰ ਬਹੁਤ ਔਖਾ ਇੱਥੇ ਜੀ ਕੁਝ ਵੀ ਕਰੀ ਜਾਣ ਅਸੀਂ ਤਾਂ ਮੰਗਲਾ ਪ੍ਰਸ਼ਾਦ ਲੈਣ ਗਏ ਸੀਗੇ ਇੱਥੋਂ ਤੇ ਉਹ ਕਹਿੰਦੇ ਵੀ ਤਾਂ ਜੂਸ ਦੀਆਂ ਬੋਤਲਾਂ ਨੇ ਬੰਦਿਆਂ ਦੇ ਰਾਤ ਨੂੰ ਪੀਣ ਵਾਲਾ ਜੂਸ ਸਾਨੂੰ ਤਾਂ ਪਤਾ ਲੱਗ ਗਿਆ ਅਸ ਤਾਂ ਅੱਗੇ ਹੀ ਬਦਾਨਾ ਲੈਣ ਚਾਹੀਦਾ ਪ੍ਰਸ਼ਾਦ ਲੈਣ ਗਏ ਅਸੀਂ ਕਿਹਾ ਵੀ ਸਾਨੂੰ ਪ੍ਰਸ਼ਾਦ ਦਿਓ ਬਦਾਨਾ ਚਾਹੀਦਾ ਕਹਿੰਦੇ ਕਿਹੜਾ ਬਦਾਨਾ ਮੈਂ ਪ੍ਰਸ਼ਾਦ ਕਹਿੰਦੇ ਪ੍ਰਸ਼ਾਦ ਤਾਂ ਇੱਥੇ ਹੈਗੇ ਨਹੀਂ ਮੈਂ ਬੱਚੇ ਆਹ ਕੀ ਜੂਸ ਦੀਆਂ ਬੋਤਲਾਂ ਕਹਿੰਦੇ ਮਾਤਾ ਜੀ ਇੱਥੇ ਤਾਂ ਠੇਕਾ ਖੁੱਲ ਗਿਆ ਤੇ ਮੈਂ ਕਿਹਾ ਇਹ ਕਾਪ ਕਿੱਥੇ ਗਿਆ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਹੈਗਾ ਅਸੀਂ ਉੱਥੋਂ ਫਿਰ ਮੁੜ ਕੇ ਆ ਕੇ ਫਿਰ ਅਸੀਂ ਅੱਗੇ ਉਹਨਾਂ ਕੋ ਪ੍ਰਸ਼ਾਦ ਲੈਣ ਜਾਂਦੇ ਪਹਿਲੇ ਇੱਥੇ ਹਲਵਾਈ ਦੀ ਦੁਕਾਨ ਹੁੰਦੀ ਸੀ ਹਲਵਾਈ ਦੀ ਦੁਕਾਨ ਉਸ ਦਿਨ ਹੀ ਮੰਗਲਵਾਰ ਹੀ ਪਤਾ ਲੱਗਾ ਵੀ ਇੱਥੇ ਠੇਕਾ ਖੁੱਲਣ ਜਾ ਰਿਹਾ ਹੈ ਹਾਂਜੀ ਜਿੱਥੇ ਤਾਂ ਪੰਜਾਬ ਸਰਕਾਰ ਇਹ ਕਹਿੰਦੀ ਹੈਗੀ ਅਸੀਂ ਨਸ਼ਾ ਮੁਕਤ ਕਰਾਂਗੇ ਕੀ ਇਹ ਹੈ ਨਸ਼ਾ ਮੁਕਤ ਹਾਂਜੀ ਨਹੀਂ ਜੀ ਇਹ ਨਹੀਂ ਬਹੁਤ ਗਲਤ ਕੰਮ ਹੈ ਅਸੀਂ ਨੇ ਬਿਲਕੁਲ ਬਹੁਤ ਗਲਤ ਹੈ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਇੱਥੇ ਇਹ ਹੋਣਾ ਨਹੀਂ ਚਾਹੀਦਾ ਇਹ ਕੰਮ ਦੇਖੋ ਜੀ ਅਸੀਂ ਜਨਮ ਅਸ਼ਟਮੀ ਮਨਾਉਣੇ ਰਾਤ ਨੂੰ 12 1 ਵਜੇ ਜਾਂਦੇ ਆ ਕੱਲੀਆਂ ਲੇਡੀਜ਼ ਵੀ ਜਾਂਦੀਆਂ ਬੱਚੇ ਵੀ ਜਾਂਦੀਆਂ ਲੜਕੀਆਂ ਵੀ ਜਾਂਦੀਆਂ ਸਾਨੂੰ ਬਹੁਤ ਮੁਸ਼ਕਲ ਆ ਅਸੀਂ ਠੇਕਾ ਨਹੀਂ ਖੁੱਲਣ ਦੇਵਾਂਗੇ ਇੱਥੇ ਭੰਡਾਰੇ ਵੀ ਕਰਦੇ ਆ ਮਾਤਾ ਜੀ ਦੀ ਬਰਸੀ ਦਾ ਵੀ ਹੁੰਦਾ ਹੈ ਮਾਤਾ ਜੀ ਦਾ ਸਲਾਨਾ ਭੰਡਾਰਾ ਵੀ ਹੁੰਦਾ 4-5 ਭੰਡਾਰੇ ਹੁੰਦੇ ਸਸਿਆਲ ਵੇਲੇ ਹਰ ਮਨਾਇਆ ਜਾਂਦੇ ਹਰ ਇੱਕ ਦਿਨ ਤਿਹਾਰ ਬਾਸੜੀਆਂ ਦਾ ਦਿਨ ਹੋਵੇ ਜੀ ਕੋਈ ਦੀਵਾਲੀ ਹੋਵੇ ਜੀ ਕੋਈ ਗਣਪਤੀ ਦੇ ਦਿਨ ਹੋਣ ਜੀ ਵਿਸਰਜਨ ਦਿਨ ਹੋਣ ਪੂਜਾ ਪਾਠ ਸਾਰੇ ਇੱਥੇ ਕੀਤੇ ਜਾਂਦੇ ਨੇ ਜੀ ਟਾਈਮ ਟੂ ਟਾਈਮ ਕੀਤੇ ਜਾਂਦੇ ਨੇ ਸਾਨੂੰ ਉਹਨਾਂ ਵੱਲੋਂ ਕਿਹਾ ਗਿਆ ਨਹੀਂ ਇਹ ਤਾਂ ਪਰਸਨਲ ਹੀ ਮੰਦਿਰ ਹੈ ਇੱਥੇ ਆ ਕੇ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਿਓ ਪੂਰੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਗਿੱਲਾਂ ਪਿੰਡ ਵਾਲਿਆਂ ਨੇ ਇਹ ਜਗ੍ਹਾ ਸਾਡੇ ਮੰਦਿਰ ਦੇ ਨਾਮ ਤੇ ਸਾਨੂੰ ਦਾਨ ਕੀਤੀ ਸੀ ਜੀ ਉਸ ਜਗ੍ਹਾ 50 ਸਾਲ ਪਹਿਲਾਂ ਦੀ ਗੱਲ ਹੈ ਜੀ ਔਰ ਇੱਕ ਗੱਲ ਹੋਰ ਹੈ ਜੀ ਇਹ 32 ਨੰਬਰ ਗਲੀ ਦੇ ਵਿੱਚ 3 ਸਕੂਲ ਨੇ ਜੀ ਛੋਟੇ ਛੋਟੇ ਬੱਚੇ ਪੜ੍ਹਦੇ ਨੇ 10ਵੀਂ ਤੱਕ ਸਕੂਲ ਨੇ ਉਹਨਾਂ ਨੇ ਇਸ ਠੇਕੇ ਦੇ ਕੋਲੋਂ ਗੁਜ਼ਰ ਕੇ ਜਾਣਾ ਦੱਸੋ ਆਉਣ ਵਾਲੀ ਸਾਡੇ ਬੱਚਿਆਂ ਤੇ ਜਨਰੇਸ਼ਨ ਤੇ ਕੀ ਅਸਰ ਹੋਊਗਾ ਜੀ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਜੋ ਮਰਜ਼ੀ ਹੋ ਜੇ ਜੀ ਅਸੀਂ ਇਹ ਠੇਕਾ ਨਹੀਂ ਖੁੱਲਣ ਦੇਣਾ ਜੀ ਅਸੀਂ ਨਹੀਂ ਖੁੱਲਣ ਦੇਣਾ ਠੇਕਾ ਨਹੀਂ ਖੁੱਲਣ ਦੇਣਾ ਅਗਰ ਇਹ ਇੱਥੇ ਠੇਕਾ ਖੁੱਲਦਾ ਤੇ ਉਹਦਾ ਕੀ ਨੁਕਸਾਨ ਹੋ ਸਕਦਾ ਤੁਹਾਨੂੰ ਪਤਾ ਉਹਦਾ ਨੁਕਸਾਨ ਇਹ ਹੈ ਜੀ ਠੇਕੇ ਦੇ ਵਿੱਚ ਹਾਤਾ ਵੀ ਹੈ ਜੀ ਔਰ ਤੁਹਾਨੂੰ ਪਤਾ ਅੱਜ ਕੱਲ ਠੇਕਿਆਂ ਦੇ ਬਾਹਰ ਵਾਟਰ ਕੂਲਰ ਕੀ ਦਿੱਤੇ ਜਾਂਦੇ ਆ ਸ਼ਰਾਬ ਪੀਣ ਵਾਲਿਆਂ ਲਈ ਉਹਨਾਂ ਦਾ ਇੰਤਜ਼ਾਮ ਕੀਤਾ ਗਿਆ ਅੱਜ ਕੱਲ ਇਸ ਸਰਕਾਰ ਦੇ ਵੱਲੋਂ ਵੀ ਬਾਹਰ ਹੀ ਬੋਤਲ ਲਵੋ ਬਾਹਰ ਹੀ ਗਲਾਸ ਲਵੋ ਜਿੱਦਾਂ ਵੀ ਨੂਨ ਨਾਲ ਖਾਣਾ ਕਿਸੇ ਵੀ ਤਰ੍ਹਾਂ ਖਾਣਾ ਬਾਹਰ ਆਵਾਜਾਈ 'ਤੇ ਵੀ ਬੜਾ ਅਸਰ ਪਏਗਾ ਔਰ ਆਉਣ ਜਾਣ ਵਾਲੇ ਬੱਚਿਆਂ 'ਤੇ ਵੀ ਬੜਾ ਅਸਰ ਪਏਗਾ ਇਹਦਾ ਪ੍ਰਭਾਵ ਪਏਗਾ ਹੀ ਪਏਗਾ ਨੁਕਸਾਨ ਪਏਗਾ ਬੱਚਿਆਂ ਨੂੰ ਹੋ ਸਕਦਾ ਕਿ 16 ਸਾਲ ਬੱਚਿਆਂ ਨੂੰ ਸ਼ਰਾਬ ਪੀਣ ਦੀ ਆਦਤ ਵੀ ਪੈ ਸਕਦੀ ਹੈ ਕਿਉਂਕਿ ਬੱਚੇ ਹੁੰਦੇ ਆ ਜੀ ਇੱਕ ਦੂਜੇ ਨੂੰ ਦੇਖ ਕੇ ਸਿੱਖਦੇ ਆ ਜੇ ਆਪਾਂ ਬੱਚਿਆਂ ਨੂੰ ਸਰਕਾਰ ਕਹਿੰਦੀ ਹੈ ਵੀ ਅਸੀਂ ਗਲੀ ਗਲੀ ਸਕੂਲ ਖੋਲ ਰਹੇ ਹਾਂ ਇਹ ਗਲੀ ਗਲੀ ਸਕੂਲ ਨਹੀਂ ਇਹ ਗਲੀ ਗਲੀ ਠੇਕੇ ਖੋਲਣ ਜਾ ਰਹੀ ਹੈ ਸਰਕਾਰ ਨੇ ਤਾਂ ਇਹ ਵੀ ਕਿਹਾ ਸੀਗਾ ਅਸੀਂ ਮੁਹੱਲਾ ਕਲੀਨਿਕ ਖੋਲ ਰਹੇ ਹਾਂ ਮੁਹੱਲਾ ਕਲੀਨਿਕ ਇੱਕ ਵੀ ਹੈ ਨਹੀਂ ਜੀ ਸਾਡੇ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਇੱਕ ਠੇਕੇ 10 ਇਹ ਕਿੱਦਾਂ ਦਾ ਜੀ ਇਹ ਕਿੱਦਾਂ ਦੀ ਸਰਕਾਰ ਹੈ ਜੀ ਸੋਚ ਕੀ ਹੈ ਜੀ ਸਰਕਾਰ ਦੀ ਮੁਹੱਲਾ ਕਲੀਨਿਕ ਫਿਲਹਾਲ ਹੈ ਹੀ ਨਹੀਂ ਹੈਗਾ ਟੰਡਾਰੀ ਵਿਖੇ ਹੈਗਾ ਟੰਡਾਰੀ ਇੱਥੋਂ 10 ਕਿਲੋਮੀਟਰ ਹੈ ਜੀ 10 ਕਿਲੋਮੀਟਰ ਟੰਡਾਰੀ ਇਹਨਾਂ ਨੇ ਇੱਕ ਏਰੀਆ ਨੂੰ ਮੁਹੱਲਾ ਦੱਸਿਆ ਇੱਕ ਏਰੀਆ ਨੂੰ ਮੁਹੱਲਾ ਫਿਰ ਤਾਂ ਲੁਧਿਆਣਾ ਜੀ ਮੇਰੇ ਹਿਸਾਬ ਨਾਲ ਦੋ ਏਰੀਆ 'ਚ ਖਤਮ ਹੋ ਜਾਏਗਾ ਜੀ ਫਿਰ ਤਾਂ ਲੁਧਿਆਣਾ ਬਹੁਤ ਵੱਡਾ ਜ਼ੋਨ ਹੈ ਜੀ ਇਹ ਦੱਖਣੀ ਏਰੀਆ ਜੀ ਦੱਖਣੀ ਏਰੀਆ ਇਹਦੇ ਵਿੱਚ 35 ਨੰਬਰ ਵਾਰਡ 36 ਨੰਬਰ ਵਾਰਡ ਇਸ ਸੜਕ 'ਚ 35 ਹੈ ਦੂਜੀ ਸੜਕ ਦੇ ਵਿੱਚ 36 ਨੰਬਰ ਵਾਰਡ ਹੈ ਯਾਨੀ ਕਿ ਇਦਾਂ ਇਸ ਇਲਾਕੇ ਨੂੰ ਵੰਡਿਆ ਗਿਆ ਜੀ ਲੋਕਾਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਹਿੰਦੇ ਭਗਵੰਤ ਮਾਨ ਨੇ ਦਾਰੂ ਸਸਤੀ ਕਰ ਦਿੱਤੀ ਹੈ ਸਾਨੂੰ ਮੋਜਾ ਲੱਗ ਗਈਆਂ ਨੇ ਇਹਦੇ ਵਾਸਤੇ ਕੀ ਕਹਿਣਾ ਚਾਹੋਗੇ ਦੇਖੋ ਜੀ ਉਹ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਜੂਗਾ ਜੀ ਪਹਿਲਾਂ ਹੀ ਪੰਜਾਬ ਉੜਦਾ ਪੰਜਾਬ ਫਿਲਮ ਵੀ ਬਣੀ ਸੀਗੀ ਜੀ ਚਿੱਟੇ ਦਾ ਨਸ਼ਾ ਸਮੈਕ ਦਾ ਨਸ਼ਾ ਬੱਚੇ ਕੋਰੈਕਸ ਦਾ ਨਸ਼ਾ ਕੈਪਸੂਲਾਂ ਦਾ ਨਸ਼ਾ ਮੈਡੀਸਨ ਨਸ਼ਾ ਸੀਟਾਂ ਭਰਨ ਦਾ ਸੁਲਫੇ ਦਾ ਨਸ਼ਾ ਬੜੇ ਨਸ਼ੇ ਪਹਿਲਾਂ ਹੀ ਬੱਚਿਆਂ ਨੂੰ ਇੱਥੇ ਲੱਗ ਚੁੱਕੇ ਨੇ ਜੀ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਪਹਿਲੀਆਂ ਸਰਕਾਰਾਂ ਤੋਂ ਅੱਕ ਕੇ ਹੀ
ਪਹਿਲੀਆਂ ਸਰਕਾਰਾਂ ਤੋਂ ਅੱਕ ਕੇ ਹੀ ਇਹ ਆਮ ਆਦਮੀ ਪਾਰਟੀ ਨੂੰ ਅਸੀਂ ਮੌਕਾ ਦਿੱਤਾ ਸੀ, ਇਹ ਸਾਰੇ ਵੋਟਰ ਨੇ ਆਮ ਆਦਮੀ ਪਾਰਟੀ ਦੇ। ਹੁਣ ਇਹਨਾਂ ਦੇ ਦਿਲ ਵਿੱਚ ਪੁੱਛੋ ਤਾਂ ਕੀ ਹੈ ਵੀ ਅੱਗੇ ਤੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪੈਣਗੀਆਂ। ਜੇ ਹੀ ਹਾਰ ਰਿਹਾ ਸੀ ਆਮ ਆਦਮੀ ਪਾਰਟੀ ਨੂੰ ਇੱਕ ਕੀ ਦੋ ਕੀ ਇੱਕ ਸੀਟ ਵੀ ਨਹੀਂ ਜਿੱਤਣ ਦੇਵਾਂਗੇ। ਤੁਸੀਂ ਜਿੰਨੇ ਵੀ ਅੱਜ ਲੋਕ ਖੜ੍ਹੇ ਹੋ ਇੱਥੇ ਮੰਦਿਰ ਦੇ ਵਿੱਚ, ਆਪਾਂ ਖੜ੍ਹੇ ਹੋਏ ਹਾਂ, ਕੀ ਉਸ ਠੇਕਾ ਖੁੱਲ੍ਹਾ ਕਿ ਬੰਦ ਹੁੰਦਾ ਦਿਖਾਉਣਾ ਚਾਹੋਗੇ ਤੁਸੀਂ? ਹਾਂਜੀ, ਤੁਸੀਂ ਸਾਡੇ ਨਾਲ ਚੱਲੋ, ਮੈਨੂੰ ਲੱਗਦਾ ਕਿ 15 ਕਦਮ ਹੈ ਜੀ, ਆਓ ਤੁਹਾਨੂੰ ਲੈ ਕੇ ਚੱਲਦੇ, ਆਓ ਆਪਾਂ ਚੱਲਦੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਦੇ ਉੱਤੇ, ਔਰ ਆਪਣਾ ਤੁਹਾਨੂੰ ਠੇਕਾ ਦਿਖਾ ਰਹੇ ਹਾਂ ਜਿੱਥੇ ਠੇਕਾ ਖੁੱਲ੍ਹਿਆ ਵਾ। ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਮੰਦਿਰ ਦੇ ਬਿਲਕੁਲ ਜਸਟ ਨਾਲ ਦੀ ਦੀਵਾਰ ਹੈ ਜਿੱਥੇ ਠੇਕਾ ਖੁੱਲ੍ਹਿਆ ਹੋਇਆ ਵਾ। ਹੁਣ ਉਹ ਠੇਕਾ ਖੁੱਲ੍ਹਾ ਕਿ ਬੰਦ ਹੈ ਦੇਖਦੇ ਹਾਂ। ਠੇਕੇ ਦਾ ਸ਼ਟਰ ਬੰਦ ਕੀਤਾ ਹੋਇਆ ਜੀ, ਇੱਥੇ ਦੱਸਿਆ ਜਾ ਰਿਹਾ ਕੈਮਰੇ ਕੈਮਰੇ ਵੀ ਲੱਗ ਚੁੱਕੇ ਨੇ, ਕੈਮਰੇ ਵੀ ਲੱਗ ਪੂਰੀ ਤਿਆਰੀ ਸੀ ਜੀ, ਅੰਦਰ ਬੋਟਲਾਂ ਵੀ ਪਈਆਂ ਨੇ ਜੀ, ਪੇਟੀਆਂ ਵੀ ਪਈਆਂ ਨੇ, ਦੋ ਚਾਰ ਪੇਟੀਆਂ ਵੀ ਪਈਆਂ ਨੇ। ਸੋ ਸੰਗਤ ਨੂੰ ਪੁੱਛੋ, ਆਉਣ ਜਾਣ ਵਾਲੇ ਨੂੰ ਪੁੱਛੋ, ਇਹ ਸੜਕ ਦਾ ਦੇਖੋ ਮਾਰਕ ਕਿੰਨਾ ਕੁ ਸੜਕ ਹੈ ਜੀ, ਕਿੰਨੀ ਆਵਾਜਾਈ ਖਰਾਬ ਹੋਏਗੀ। ਸੋ ਸਾਡੀ ਸਾਰੇ ਇਸ ਇਲਾਕੇ ਦੇ ਵੋਟਰ ਬੜੇ ਪਰੇਸ਼ਾਨ ਨੇ ਜੀ। ਸੋ ਮੰਦਿਰ ਦੇ ਬਿਲਕੁਲ ਨਾਲ ਦੀ ਕੰਧ ਦੇ ਵਿੱਚ ਠੇਕਾ ਔਰ ਹਾਤਾ ਅਸੀਂ ਨਹੀਂ ਖੁੱਲ੍ਹਣ ਦੇਣਾ ਜੀ, ਨਹੀਂ ਖੁੱਲ੍ਹਣ ਦੇਣਾ ਜੀ ਅਸੀਂ। ਗੋਲਡ ਜੀ, ਜਿੱਥੇ ਤੱਕ ਕਿਹਾ ਜਾਂਦਾ ਵਾ ਇੱਕ ਅੱਜ ਜਿੰਨੀਆਂ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਮਾਤਾਵਾਂ ਭੈਣਾਂ ਨੂੰ ਇਕੱਠ ਦਿਖਾਓ ਤੁਸੀਂ, ਵੀ ਜਿੱਥੇ ਤੱਕ ਕਿਹਾ ਜਾਂਦਾ ਵਾ ਬਈ ਮਾਤਾਵਾਂ ਭੈਣਾਂ ਦੀ ਇੱਕ ਇੱਜ਼ਤ ਪ੍ਰਾਈਵੇਸੀ ਬਹੁਤ ਜ਼ਰੂਰੀ ਹੈ। ਅੱਜ ਲੁਧਿਆਣੇ ਸ਼ਹਿਰ ਦਾ ਹਾਲ ਇਸ ਤਰੀਕੇ ਨਾਲ ਹੋ ਚੁੱਕਾ ਹੋਇਆ ਵਾ, ਲੁਧਿਆਣੇ ਸ਼ਹਿਰ ਦਾ ਹਾਲ ਇਸ ਤਰੀਕੇ ਨਾਲ ਹੋ ਚੁੱਕਾ ਹੈ ਜਿੱਥੇ ਮਾਵਾਂ ਭੈਣਾਂ ਦੀ ਸੇਫਟੀ ਨੂੰ ਮੁੱਖ ਨਹੀਂ ਰੱਖਿਆ ਜਾ ਰਿਹਾ ਹੈਗਾ ਵਾ। ਹਰ ਠੇਕੇ 'ਤੇ ਸ਼ਰਾਬੀ ਸ਼ਰਾਬ ਪੀਂਦੇ ਨੇ, ਉੱਥੇ ਬਾਹਰ ਖੜ ਕੇ ਲੇਟੀਆਂ ਮਾਰਦੇ ਨੇ, ਬਾਹਰ ਖੜ ਕੇ ਦਾਰੂ ਪੀਂਦੇ ਨੇ, ਇਹਦੇ ਵਾਸਤੇ ਕੀ ਗੱਲ ਪ੍ਰਾਈਵੇਸੀ ਔਰਤਾਂ ਦੀ ਮੁੱਖ ਨਹੀਂ ਰੱਖੀ ਜਾ ਰਹੀ? ਔਰਤਾਂ ਦੇ ਨਾਲ ਨਾਲ ਮੇਰਾ ਖਿਆਲ ਹੈ ਛੋਟੇ ਛੋਟੇ ਬੱਚੇ, ਸ਼ਰਾਬ ਪੀਣ ਵਾਲਾ ਜੀ ਇੱਕ ਕਿਲੋਮੀਟਰ, ਸ਼ਰਾਬ ਪੀਣ ਵਾਲਾ 1 ਕਿਲੋਮੀਟਰ ਦੂਰ ਵੀ ਸ਼ਰਾਬ ਲੈ ਕੇ ਆ ਸਕਦਾ, ਪਰ ਜੇ ਇੱਥੋਂ ਦੂਰੋਂ ਦੂਰੋਂ ਆ ਕੇ ਪਤਾ ਨਹੀਂ ਕਿਹਨੇ ਆਉਣਾ ਸ਼ਰਾਬ ਪੀਣ ਲਈ। ਕੱਲ੍ਹ ਕੋਈ ਬੱਚਾ ਕਿਡਨੈਪ ਹੋ ਗਿਆ, ਕੋਈ ਬੱਚੇ ਨੂੰ ਕਿਤੇ ਕੋਈ ਦੂਰ ਲੈ ਗਿਆ, ਸੁੰਘਾ ਕੇ ਲੈ ਗਿਆ, ਜਾਂ ਬੱਚੇ ਨੂੰ ਕੋਈ ਅਸਰ ਪੈ ਗਿਆ, ਬੱਚਾ ਗਵਾਚ ਗਿਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ, ਸਾਨੂੰ ਜਵਾਬ ਦੇਵੇ। ਸਾਡਾ ਪੰਜਾਬ ਸਰਕਾਰ ਜਿਹੜਾ ਪ੍ਰਸ਼ਾਸਨ ਹੈ ਲੁਧਿਆਣੇ ਦਾ ਇਸ ਏਰੀਏ ਦਾ, ਉਹ ਸਾਨੂੰ ਜਵਾਬ ਦੇਣ ਜੀ ਇਸ ਗੱਲ ਦਾ ਵੀ ਬੱਚਿਆਂ ਦੀ ਸੇਫਟੀ ਦਾ ਕੌਣ ਜ਼ਿੰਮੇਵਾਰ ਹੈ ਜੀ। ਇੱਥੇ ਜਿਹੜੇ ਵਿਧਾਇਕ ਨੇ MLA ਨੇ, ਉਹਨਾਂ ਦਾ ਕੀ ਕਹਿਣਾ, ਉਹਨਾਂ ਨੂੰ ਮਿਲਿਓ ਤੁਸੀਂ? ਇੱਥੇ ਦੇ ਵਿਧਾਇਕ ਸਾਡੇ ਆਮ ਆਦਮੀ ਪਾਰਟੀ ਤੋਂ ਸ਼ੀਰਾ, ਕੀ ਨਾਮ ਹੈ ਜੀ ਉਹਨਾਂ ਦਾ, ਸ਼ੀਨਾ ਜੀ, ਸ਼ੀਨਾ ਜੀ ਨੇ ਆਹ ਦੇਖੋ, ਮੈਂ ਉਹਨਾਂ ਨੂੰ ਵੀ ਐਪਲੀਕੇਸ਼ਨ ਲਿਖੀ ਹੈ, ਆਹ ਦੇਖੋ ਸਾਡੇ MLA ਰਜਿੰਦਰਪਾਲ ਕੌਰ ਸ਼ੀਨਾ ਜੀ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਇਹ ਲੈਟਰ ਅਸੀਂ ਉਹਨਾਂ ਤੱਕ ਪਹੁੰਚਾ ਰਹੇ ਹਾਂ ਅੱਜ ਸਾਰੀਆਂ ਸੰਗਤ ਦੇ ਵੱਲੋਂ, ਅੱਗੋਂ ਦੇਖਦੇ ਹਾਂ। ਇਹ MLA ਰਜਿੰਦਰਪਾਲ ਕੌਰ ਸ਼ੀਨਾ ਹਲਕਾ ਦੱਖਣੀ, ਵਿਸ਼ਾ ਜਿਹੜਾ ਹੈਗਾ ਬੇਨਤੀ ਹੈ ਜੀ, ਗੁਰਮੁਖ ਰੋਡ ਪ੍ਰੀਤ ਨਗਰ ਵਾਰਡ ਨੰਬਰ 35-36 ਦੇ ਨਾਲ ਗਿੱਲਾ ਮਾਤਾ ਮੰਦਿਰ ਦੇ ਨਾਲ 13/9/22 ਦੇ ਦਿਨ ਮੰਗਲਵਾਰ ਦੁਪਹਿਰ ਇਹ ਜਿਹੜਾ ਇਹਨਾਂ ਨੇ ਲੈਟਰ ਲਿਖਿਆ ਹੋਇਆ ਵਾ, ਠੇਕਾ ਜਿਹੜਾ ਖੋਲ੍ਹਿਆ ਜਾ ਰਿਹਾ ਉਹਦੇ ਅਧੀਨ ਇੱਕ ਲੈਟਰ ਲਿਖਿਆ ਹੈਗਾ ਵਾ। ਸੋ ਅਸੀਂ ਇੱਥੇ ਹੋਰ ਮਾਤਾਵਾਂ ਵੀ ਖੜ੍ਹੀਆਂ ਨੇ, ਬੀਬੀਆਂ ਵੀ ਖੜ੍ਹੀਆਂ, ਉਹਨਾਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਤੁਸੀਂ ਕਹਿ ਰਹੇ ਸੀਗੇ ਬੱਚਿਆਂ ਦੀ ਸੇਫਟੀ, ਇੱਥੇ ਜਦੋਂ ਲੋਕ ਸ਼ਰਾਬ ਪੀਣਗੇ ਕੀ ਉਹਦੇ ਨਾਲ ਬੱਚਿਆਂ ਦੀ ਸੇਫਟੀ ਵੀ ਖਤਰੇ 'ਚ ਆਉਂਦੀ ਹੈ? ਬਿਲਕੁਲ ਉਹਦੇ ਖਤਰੇ 'ਚ, ਸਾਡੇ ਨਿੱਕੇ ਜਿਹੇ ਬੱਚੇ ਆ, ਆਹ 3-4 ਸਾਡੇ ਨਿੱਕੇ ਨਿੱਕੇ ਬੱਚੇ ਨੇ, ਆਹ ਵੇਖੋ ਉਂਗਲਾਂ ਫੜੀਆਂ ਸੀ, ਜੇ ਕੋਈ ਬਾਹਰ ਦਾ ਆਇਆ ਸਾਨੂੰ ਕੀ ਪਤਾ ਸ਼ਰਾਬ ਪੀਣ ਆਇਆ ਕਿ ਕੋਈ ਬਾਹਰ ਦਾ ਆਇਆ ਵਾ, ਕੌਣ ਆਇਆ ਵਾ, ਕੌਣ ਲੈ ਗਿਆ, ਸਾਨੂੰ ਤਾਂ ਪਤਾ ਨਹੀਂ ਲੱਗਣਾ। ਸ਼ਾਮ ਦੇ ਟਾਈਮ ਰੋਟੀ ਵੀ ਬਣਾਉਣੀ ਆ, ਆਦਮੀਆਂ ਦੀ ਵੀ ਇੰਤਜ਼ਾਰ ਕਰਨੀ ਆ, ਆਹ ਪਹਿਲਾ ਘਰ ਸਾਡਾ ਜੀ ਆਹ ਵਾਲਾ, ਆਹ ਠੇਕਾ ਜੀ। ਸੋ ਕੀ ਕਹਿ ਰਹੇ ਤੁਸੀਂ? ਆਹ ਸਾਡਾ ਪਹਿਲਾ ਘਰ ਆ, ਹਾਂਜੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲੁਧਿਆਣਾ ਲਾਈਵ ਦੇ ਉੱਤੇ, ਇੱਥੇ ਹੋਰ ਵੀ ਮਾਤਾਵਾਂ ਭੈਣਾਂ ਖੜੀਆਂ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ? ਇਹੀ ਕਹਿਣਾ ਚਾਹੁੰਦੇ ਵੀ ਇੱਥੇ ਖਿਲਣਾ ਨਹੀਂ ਚਾਹੀਦਾ, ਇਹ ਬੱਚਿਆਂ ਬਹੁਤ ਅਸਰ ਪੈਂਦਾ, ਸਕੂਲ ਕੋਲੇ ਨੇ, ਨੇੜੇ ਆ, ਬੱਚੇ ਵੀ ਗਲਤ ਅਸਰ ਪਾਉਂਦੇ, ਸਗੋਂ ਆਪਾਂ ਚੰਗਾ ਬੱਚੇ ਨੂੰ ਤਾਂ ਕੀ ਸਮਝਾਉਣਾ, ਉਹ ਫਿਰ ਮਾੜੀਆਂ ਆਦਤਾਂ ਸਿੱਖਣਗੇ ਬੱਚੇ ਜੋ ਦੇਖਣਗੇ ਤਾਂ। ਭਗਵੰਤ ਮਾਨ ਜੀ ਕਹਿੰਦੇ ਸੀ ਨਸ਼ਾ ਮੁਕਤ ਕਰਾਂਗੇ, ਕੀ ਉਹਨਾਂ ਨੇ ਤਾਂ ਨਸ਼ੇ ਥੋਂ ਥੋਂ ਲਾਤੇ ਆ, ਮੁਕਤ ਕੀ ਕਰਨੇ ਆ, ਭਗਵੰਤ ਮਾਨ ਦੀ ਤਾਂ ਚੰਗੀ ਤਰ੍ਹਾਂ ਐਸੀ ਤੈਸੀ ਫੇਰ ਨਹੀਂ ਆਵੇ ਸਹੀ ਸਾਡੇ ਕੋਲ। ਕੀ ਕਹਿਣਾ ਚਾਹੋਗੇ ਮਾਤਾ ਜੀ? ਤੁਸੀਂ ਬਜ਼ੁਰਗ ਹੋ, ਮਾਤਾ ਹੋ ਸਾਡੇ, ਕੀ ਕਹਿਣਾ ਚਾਹੋਗੇ? ਅਸੀਂ ਕਹਿੰਦੇ ਠੇਕਾ ਖੁੱਲ੍ਹਣਾ, ਇਹ ਬੱਚਿਆਂ ਦਾ ਬਹੁਤ ਔਖਾ ਆ, ਦੇਖੋ ਬੱਚਿਆਂ ਨੇ ਲੰਘਣਾ, ਕੁੜੀਆਂ ਨੇ ਵੀ ਲੰਘਣਾ, ਇੱਥੇ ਉੱਤੇ ਜਾ ਕੇ ਸ਼ਰਾਬਾਂ ਪੀ ਕੇ ਬੌਕੜੇ ਮਾਰਨਗੇ।
देखो जी इतने एक छोटा जा रोड है, लिंक रोड है, गुरमुख सिंह रोड, तो इतने में भी इस रोड के उत्ते पहले ही ऑलरेडी ठेके है तो जो कोई इदा की कंजम्पशन अलकोहल करता भी आता वो उरे परे होके लै सकता। वैसे भी ओपनली जगह पर तो वैसे ही पीने पाबंदी आ। गिला वाले माता जी का मंदिर नाल सब तो पुराना मंदिर है जी, है मतलब इस एरिए का कह लो भी एक एज अ स्टॉप मनिया जाता है, जिते भी कितने कहोगे तो गिला वाले माता जी का मंदिर आ। और मेडिकल सेंटर नाल आ जी, नाल मंदिर आ, तीन स्कूल ने बकायदा तुहानू दसना चाहवांगे। आए दिन असी लुधियाना लाइव के उत्ते ठेकिया के जेडे कारनामे ने असी उन्हें एक्सपोज करते पे हाँ, मगर कुछ लोगों का यह भी कहना है वा भी ये जो काम चल रहा सही है, मगर अज तुहानू जमीनी हकीकत दिखा रहे हैं इस ठेके के जेडे नुकसान ने वो महला निवासी तुहानू अज खुद दस रहे ने, जिन्हां दे घरां दे बाहर जिन्हां दे मोहल्लियां च ठेके खुले ने उन्हानू की नुकसान है वो तुसीं आप तुसीं खुद देख सकते हो। कैमरामैन नूं कहांगा कोई तस्वीर दिखाओ। ये सारे लोग जिहड़े परेशान ने एक ठेका खोलण नूं लैके ये एवें नहीं खड़े होए, सामने दिखा सकते हैं तुहानूं लाइव तस्वीर दिखा रहे हैं। ठेका वा ठेके दे बिल्कुल नाल गिला वाली माता दा मंदिर है, 32 नंबर गली शिमलापुरी का एरिया हैगा वा। सो तुसीं इहदे फायदे और नुकसान खुद जज कर सकते हो। ठेकिया के बाहर जिहड़ी दारू सप्लाई की जा रही हैगी है, तुसीं जुड़े रहो। कैमरामैन हरजीत सिंह दे नाल सुशील मचान की रिपोर्ट, लुधियाना लाइव।